ਵਿਆਜ ਉੱਤੇ ਕੋਈ ਕਾਰਾਂ ਚ ਕੁੱਤੇ ਬਿਠਾਈ ਫਿਰਦਾ, ਕੋਈ ਮੱਛਰਾਂ ਨੂੰ ਮਾਰਦਾ ਸੌ ਜਾਂਦਾ, ਕੋਈ ਚੂਚਿਆਂ ਲਈ ਜਨਰੇਟਰ ਲਾਈ ਫਿਰਦਾ, ਕੋਈ ਕੂੜੇ ਦੇ ਢੇਰ ਚੋਂ ਰੋਟੀ ਲੱਭੇ, ਕੋਈ ਬੱਚਿਆਂ ਨੂੰ ਬਰਗਰ ਪੀਜੇ ਖਵਾਈ ਫਿਰਦਾ, ਕਿਸੇ ਨੂੰ ਪਤਾ ਨਹੀਂ ਦੌਲਤਾਂ ਕਿੰਨੀਆਂ ਨੇ, ਕੋਈ ਦਿਹਾੜੀ ਕਰਕੇ ਡੰਗ ਟਪਾਈ ਫਿਰਦਾ, ਕੋਈ ਰੰਗ ਬਿਰੰਗੀਆਂ ਪੁਸ਼ਾਕਾਂ ਪਾਉਂਦਾ, ਕੋਈ ਨੰਗਾ ਰਹਿ ਕੇ ਜ਼ਿੰਦਗੀ ਚਲਾਈ ਫਿਰਦਾ, ਰਾਣਾ ਮਾਧੋ ਝੰਡੀਆਂ ਲੱਭਦਾ ਉਸ ਮਾਲਕ ਨੂੰ ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ, ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਹਰਜਿੰਦਰ ਸਿੰਘ ਜੀ ਪੰਚ, ਮੰਗਾ ਪੰਡਿਤ ਮਨਜੀਤ ਸਿੰਘ ਜੀ ਘੋਗਰਾ, ਡਾਕਟਰ ਧਰਮਿੰਦਰ ਸਿੰਘ ਜੀ, ਸੁਖਵੀਰ ਸਿੰਘ ਸਿੰਗੜੀਵਾਲ, ਹੈਲੋ ਦਵਿੰਦਰ ਸਿੰਘ ਰਤਾਵਾ। ਹਾਂਜੀ, ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ। ਅੱਜ ਦਾ ਜਿਹੜਾ ਨਗਰ ਬੋਦਲ ਨਗਰ ਹੈ ਮੇਰੇ ਵੀਰਿਓ, ਮੀਰੀ ਅਤੇ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ। ਟੀਮ ਗਰਾਊਂਡ ਦੇ ਵਿੱਚ ਆ ਗਈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਸਰਦਾਰ ਸੁਖਵਿੰਦਰ ਸਿੰਘ ਜੀ ਵਿਰਕ ਸਾਹਿਬ, ਜੋ ਪਹਿਲਾਂ ਟੀਮ ਹਰ ਕੇ ਗਈ ਹੈ, ਉਸ ਟੀਮ ਨੂੰ ਉਹਨਾਂ ਦਾ ਪਾਰਟੀਸਪੇਟ, ਜਿਹੜਾ ਬਣਦਾ ਪਾਰਟੀਸਪੇਟ ਹੈ ਉਹ ਦੇਣਗੇ। ਮੇਰੀ ਬੇਨਤੀ ਡੇਰਾ ਬਾਬਾ ਨਾਨਕ ਦੀ ਟੀਮ ਵੀ ਉਹ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਆ ਕੇ ਆਪਣਾ ਪਾਰਟੀਸਪੇਟ ਲੈ ਲਵੇ। ਸਰਦਾਰ ਗਗਨਦੀਪ ਸਿੰਘ ਜੀ, ਸਮਾਜ ਸੇਵਕ ਪੈਰਕ ਸ਼ਰਮਾ ਜੀ, ਜੱਸਾ ਗਿੱਲ ਝਿੰਗੜ ਕਲਾਂ, ਮਹਿੰਦਰ ਕਨੇਡਾ, ਕਾਲਾ ਮਸ਼ਾਨ ਕਨੇਡਾ, ਇੰਦਰਜੀਤ ਸਿੰਘ ਡੱਪਰ UAE, ਐਡਵੋਕੇਟ ਲਖਵੀਰ ਚੰਦ, ਵੱਡੇ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਟਰਪੱਲੇ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਹੈ। ਚੌੜੇ ਮਦਰੇ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਪਹੁੰਚ ਜਾਵੇ। ਇੱਕੋ ਘਟਾ ਦਿਓ ਜੀ ਸਾਊਂਡ, ਜਿਹੜਾ ਸਾਡੇ ਮਿਰਜ਼ਾਪੁਰ ਵਾਲੇ ਵੀਰਾਂ ਦਾ ਬਹੁਤ ਵਧੀਆ ਸਾਊਂਡ ਹੈ। ਬਹੁਤ ਬਹੁਤ ਧੰਨਵਾਦ ਚੌਹਾਨ ਸਾਹਿਬ, ਬਹੁਤ ਹੀ ਇਸ ਇਲਾਕੇ ਦਾ ਮਾਣ ਹੈ। ਤੇ ਬੋਦਲਾਂ ਦੀ ਧਰਤੀ ਕਰਨਾ ਸਾਹਿਬ ਪਾਤਸ਼ਾਹੀ ਛੇਵੀਂ ਜਿਸ ਧਰਤੀ ਤੇ ਕਹਿੰਦੇ ਆਏ ਹੈ, ਤੇ ਦੁਨੀਆਂ ਦੇ ਇਤਿਹਾਸ ਦੇ ਵਿੱਚ ਗੱਲਾਂ ਹੁੰਦੀਆਂ। ਕਬੱਡੀ ਦੇ ਖਿਡਾਰੀਓ, ਇੱਕ ਤੁਹਾਡੇ ਅੱਗੇ ਹੱਥ ਬੰਨ ਕੇ ਬੇਨਤੀ ਹੈ, ਜਿਹੜਾ ਅੱਜ ਦਾ ਸਮਾਂ ਹੈ ਉਹ ਸਾਰਿਆਂ ਦੇ ਲਈ, ਕਿਉਂਕਿ ਟਾਈਮ ਕਿਸੇ ਕੋਲੇ ਨਹੀਂ ਹੈ। ਅੱਜ ਕੱਲ੍ਹ ਆ ਲੋਕ ਆਏ ਆ ਤੁਹਾਡੀ ਕਬੱਡੀ ਵੇਖਣ ਆਏ ਹੈ, ਜੀ ਤੋਂ ਜਿੰਨਾ ਜਿੰਨਾ ਸਰਿਆ ਉਹਨਾਂ ਨੇ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ ਯੋਗਦਾਨ ਪਾਇਆ। ਪਰ ਜਦੋਂ ਗਰਾਊਂਡ ਦੇ ਵਿੱਚ ਟੀਮਾਂ ਨਹੀਂ ਨਾ ਆਉਂਦੀਆਂ, ਉਦੋਂ ਸਾਰਾ ਸਿਸਟਮ ਜਿਹੜਾ ਹਿੱਲ ਜਾਂਦਾ ਹੈ। ਤੇ ਉਦੋਂ ਪ੍ਰਬੰਧਕਾਂ ਦਾ ਵੀ, ਜਿਵੇਂ ਚੌਹਾਨ ਸਾਹਿਬ ਪਹਿਲਾਂ ਬੋਲਦੇ ਸੀ ਵੀ ਦਿਲ ਜਿਹੜਾ ਸਾਡੇ ਪ੍ਰਬੰਧਕਾਂ ਦਾ ਉਹ ਟੁੱਟ ਚੁੱਕਿਆ। ਅੱਜ ਪਹਿਲੀ ਵਾਰੀ ਹੋਇਆ ਦੁਆਬੇ ਦੇ ਵਿੱਚ ਵੀ ਇੰਨਾ ਲੇਟ ਜਿਹੜਾ ਟੂਰਨਾਮੈਂਟ ਉਹ ਸ਼ੁਰੂ ਹੋਇਆ। ਹੱਥ ਬੰਨ ਕੇ ਬੇਨਤੀ ਹੈ ਕਬੱਡੀ ਦੇ ਖਿਡਾਰੀਆਂ ਨੂੰ ਵੀ ਇਹ ਬਿਮਾਰੀ ਪਹਿਲਾਂ ਮਾਲਵੇ ਵਾਲੀ ਸਾਈਡ ਸੀ, ਹੁਣ ਇੱਧਰ ਨਾ ਪਾਓ ਮੇਰੇ ਵੀਰੋ। ਕਬੱਡੀ ਹੈ ਸਾਡੀ ਮਾਂ ਖੇਡ, ਕਬੱਡੀ ਹੈ। ਅੱਜ ਆਪਾਂ ਕਬੱਡੀ ਕਰਕੇ ਇੱਥੇ ਇਕੱਠੇ ਹੋਏ ਹਾਂ, ਕੋਈ ਕਿਸੇ ਨੂੰ ਨਹੀਂ ਜਾਣਦਾ, ਲਾਗਲੇ ਪਿੰਡ ਤੋਂ ਨਹੀਂ ਕਿਸੇ ਨੂੰ ਜਾਣਦਾ, ਅੱਜ ਆਪਾਂ ਕਬੱਡੀ ਕਰਕੇ ਇਕੱਠੇ ਹੋਏ ਹਾਂ, ਸਾਡੀ ਮਾਂ ਖੇਡ ਕਬੱਡੀ ਹੈ। ਪਲੀਜ਼ ਮੇਰੀ ਹੱਥ ਬੰਨ ਕੇ ਬੇਨਤੀ ਟੀਮਾਂ ਦੇ ਖਿਡਾਰੀਆਂ ਨੂੰ, ਚਾਹੇ ਉਹ ਸੀਨੀਅਰ ਖਿਡਾਰੀ ਨੇ ਚਾਹੇ ਉਹ ਜੂਨੀਅਰ ਖਿਡਾਰੀ ਨੇ, ਆਪਾਂ ਕਦਰ ਕਰੀਏ ਉਹਨਾਂ ਲੋਕਾਂ ਦੀ ਜਿਹੜੇ ਆਪਣੀ ਜ਼ਿੰਦਗੀ ਦੀ ਕੀਤੀ ਹੋਈ ਕਮਾਈ ਦੇ ਵਿੱਚੋਂ ਇਹ ਟੂਰਨਾਮੈਂਟਾਂ ਨੂੰ ਕਰਵਾਉਣ ਦੇ ਲਈ ਯੋਗਦਾਨ ਪਾਉਂਦੇ ਹੈ। ਜਿਹੜੇ NRI ਪੈਸੇ ਦਿੰਦੇ ਆ, ਹਰ ਰੋਜ਼ ਰਾਤਾਂ ਜਾਗਦੇ ਆ, ਬਾਹਰ ਜਾ ਕੇ ਪਤਾ ਲੱਗਦਾ ਵੀ ਦਿਹਾੜੀ ਕਿੰਨੀ ਕਰਨੀ ਔਖੀ ਹੈ। ਮੇਰੀ ਹੱਥ ਬੰਨ ਕੇ ਬੇਨਤੀ ਹੈ ਕਬੱਡੀ ਵਾਲਿਓ, ਏਦਾਂ ਨਾ ਕਰੋ। ਮੇਰੀ ਬੇਨਤੀ ਚੌੜੇ ਮਦਰੇ ਦੀ ਟੀਮ ਨੂੰ ਵੀ ਉਹ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਪਹੁੰਚ ਜਾਵੇ। ਚੌੜੇ ਮਦਰੇ ਅਜੇ ਤੱਕ ਟੀਮ ਗਰਾਊਂਡ ਦੇ ਵਿੱਚ ਨਹੀਂ ਆਈ, ਚੌੜੇ ਮਦਰੇ ਦੀ ਟੀਮ ਨੂੰ ਮੇਰੀ ਵਾਰ ਵਾਰ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਪਹੁੰਚ ਜਾਵੇ, ਕਿਉਂਕਿ ਉਹਨਾਂ ਦਾ ਮੁਕਾਬਲਾ ਜਿਹੜਾ ਇਸ ਤੋਂ ਬਾਅਦ ਇਸ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ। ਗੋਪਾ ਬੈਂਸ ਜੀ ਸਾਡੀ ਜ਼ਿੰਦਗੀ ਦੇ ਪਰਮ ਮਿੱਤਰਾਂ ਦੇ ਵਿੱਚ ਇੱਕ ਨੇ, ਔਰ ਨਾਲ ਉਹਨਾਂ ਦੇ ਬਲਵੀਰ ਸਿੰਘ, ਮਧੂ ਸ੍ਰੀ, ਦੀਪਾ ਖੱਖ, ਉਹਨਾਂ ਦੇ ਸਾਰੇ ਸਾਥੀ, ਦਸ਼ਮੇਸ਼ ਕਬੱਡੀ ਕਲੱਬ ਟੀਪੂਕੀ ਦਾ ਨਾਂ ਜਿਹੜਾ ਹੈ ਨਿਊਜ਼ੀਲੈਂਡ ਦੀਆਂ ਪ੍ਰਸਿੱਧ ਕਲੱਬਾਂ ਦੇ ਵਿੱਚ ਆਉਂਦਾ ਹੈ, ਉਹ ਵੀ ਆਨੰਦ ਮਾਣਦੇ ਆਪਣੇ ਸਾਥੀਆਂ ਦੇ ਨਾਲ। ਸਾਡੇ ਵੀਰ ਸੁਖਜੀਤ ਸਿੰਘ ਜੀ ਬੈਂਸ, ਉਹ ਵੀ ਚੇਚੇ ਤੌਰ ਤੇ ਗੋਪੇ ਬੈਂਸ ਉਹਨਾਂ ਦੇ ਬ੍ਰਦਰ ਪੁੱਜੇ ਹੋਏ ਹੈ। ਬਹੁਤ ਬਹੁਤ ਧੰਨਵਾਦ। ਮੇਰੀ ਬੇਨਤੀ ਚੌੜੇ ਮਦਰੇ ਦੀ ਟੀਮ ਨੂੰ।
ਪਿੰਡ ਹਿੰਮਤਪੁਰ ਦੀ ਸਮੂਹ ਸੰਗਤ ਦੇ ਵੱਲੋਂ 20 ਮਾਰਚ ਨੂੰ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ। ਅੰਮ੍ਰਿਤ ਸੰਚਾਰ ਹੋਵੇਗਾ, ਜਿੱਥੇ ਭਾਈ ਸੁਰਿੰਦਰ ਸਿੰਘ ਜੀ ਜੋਧਪੁਰੀ ਹਜੂਰੀ ਰਾਗੀ ਦਰਬਾਰ ਸਾਹਿਬ, ਭਾਈ ਬਲਦੇਵ ਸਿੰਘ ਜੀ ਬਡਾਲਾ ਹਜੂਰੀ ਰਾਗੀ ਦਰਬਾਰ ਸਾਹਿਬ, ਭਾਈ ਮਹਿਰ ਸਿੰਘ ਜੀ ਕਵਿਸਤਰੀ ਜਥਾ ਚੰਡੀਗੜ੍ਹ, ਗਿਆਨੀ ਤਰਸੇਮ ਸਿੰਘ ਜੀ ਮੋਰਾਵਾਲੀ ਸੰਗਤਾਂ ਦੇ ਰੂਬਰੂ ਹੋਣਗੇ, ਸੰਗਤਾਂ ਨੂੰ ਨਜ਼ਰ ਨਿਹਾਲ ਕਰਨਗੇ। ਉੱਥੇ ਵੀ ਆਪ ਸਭ ਸੰਗਤਾਂ ਨੇ ਪੁੱਜਣਾ ਹੈ 20 ਮਾਰਚ ਪਿੰਡ ਹਿੰਮਤਪੁਰ। ਮੇਰੀ ਬੇਨਤੀ ਚੌੜੇ ਮਧਰੇ ਦੀ ਟੀਮ ਨੂੰ ਇੱਕ ਮਿੰਟ ਦਾ ਸਮਾਂ ਜੀ। ਚੌੜੇ ਮਧਰੇ ਵਾਰ ਵਾਰ ਆਪਾਂ ਬੋਲਦੇ ਚੰਗੇ ਨਹੀਂ ਲੱਗਦੇ, ਕਿਉਂਕਿ ਆਹ ਸੰਗਤ ਹੈ, ਇਹ ਕਬੱਡੀ ਵੇਖਣ ਆਈ ਹੈ। ਮੇਰੀ ਬੇਨਤੀ ਹੈ ਵੀ ਚੌੜੇ ਮਧਰੇ ਡਿੰਪਲ ਭਾਜੀ, ਚੌੜੇ ਮਧਰੇ ਨਾਲ ਗੱਲ ਹੋਈ, ਪਲੀਜ਼ ਹੱਥ ਬੰਨ ਕੇ ਬੇਨਤੀ ਹੈ, ਲੋਕਾਂ ਬਾਰੇ ਸੋਚੋ। ਚੌੜੇ ਮਧਰੇ ਦੀ ਟੀਮ, ਚੌੜੇ ਮਧਰੇ ਦੀ ਟੀਮ ਉਹ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਪਹੁੰਚ ਜਾਵੇ। ਚੌੜੇ ਮਧਰੇ ਵਾਰ ਵਾਰ ਬੋਲਦੇ ਆਪਾਂ ਚੰਗੇ ਨਹੀਂ ਲੱਗਦੇ, ਲਾਈਵ ਚੱਲ ਰਿਹਾ, ਪੂਰੀ ਦੁਨੀਆ ਦੇਖ ਰਹੀ ਹੈ, ਆਹ ਸੰਗਤ ਬੈਠੀ ਹੈ ਉੱਥੇ। ਸਰਦਾਰ ਮਨਦੀਪ ਸਿੰਘ ਜੀ ਕਲੱਬ ਪ੍ਰਧਾਨ, ਜਿਨ੍ਹਾਂ ਦੀ ਪ੍ਰਧਾਨਗੀ ਦੇ ਹੇਠ ਅੱਜ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਸੁਖਜਿੰਦਰ ਸਿੰਘ ਜੀ ਡਿੰਪਲ ਮੁੱਖ ਪ੍ਰਬੰਧਕ, ਵਿਸ਼ੇਸ਼ ਤੌਰ ਤੇ ਧੰਨਵਾਦ ਜੀ। ਚੌੜੇ ਮਧਰੇ ਦੀ ਟੀਮ ਨੂੰ 2 ਮਿੰਟ ਦਾ ਜਿਹੜਾ ਸਮਾਂ ਉਹ ਦਿੱਤਾ ਜਾ ਰਿਹਾ ਹੈ। ਅੱਜ ਦਾ 7ਵਾਂ ਕਬੱਡੀ ਕੱਪ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਪੋਰਟਸ ਕਲੱਬ ਪਿੰਡ ਬੋਦਲਾਂ, ਗ੍ਰਾਮ ਪੰਚਾਇਤ NRI ਵੀਰ ਉਹਨਾਂ ਦੇ ਸਹਿਯੋਗ ਦੇ ਨਾਲ, ਅੱਜ ਦਾ ਜਿਹੜਾ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ 7ਵਾਂ ਸ਼ਾਨਦਾਰ ਕਬੱਡੀ ਕੱਪ ਜਿਹੜਾ ਇਸ ਖੇਡ ਮੈਦਾਨ ਅੰਦਰ ਆਪਾਂ ਵੇਖ ਰਹੇ ਹਾਂ, ਜਿਹਦਾ ਪਹਿਲਾ ਪ੍ਰਾਈਜ਼ ਅੰਮ੍ਰਿਤਪਾਲ ਸਿੰਘ ਜੀ ਪਾਲਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ, ਤੇ ਦੂਸਰਾ ਪ੍ਰਾਈਜ਼ ਸ਼ੇਰੇ ਪੰਜਾਬ ਕਬੱਡੀ ਕਲੱਬ ਆਸਟ੍ਰੇਲੀਆ ਵੱਲੋਂ ਦਿੱਤਾ ਜਾ ਰਿਹਾ ਹੈ। ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਅੱਜ ਦੇ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ ਪਹਿਲੇ ਅਤੇ ਦੂਜੇ ਪ੍ਰਾਈਜ਼ ਦੇ ਯੋਗਦਾਨ ਪਾਏ ਹੈ। ਦਸ਼ਮੇਸ਼ ਕਬੱਡੀ ਕਲੱਬ ਟੀਪੂ ਕੀ ਮੱਧੂ ਸ੍ਰੀ ਗੋਪਾ ਵੈਂਸ ਤੇ ਦੀਪਾ ਖੱਖ ਉਹਨਾਂ ਦੀ ਸਮੁੱਚੀ ਸਪੋਰਟਸ ਕਲੱਬ ਜਿਹੜੀ ਹੈ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਵੱਡਾ ਯੋਗਦਾਨ ਪਾ ਰਹੀ ਹੈ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੱਧੂ ਸ੍ਰੀ ਤੇ ਗੋਪੇ ਬੈਂਸ ਨੇ ਐਲਾਨ ਕੀਤਾ ਹੈ ਵੀ ਦੁੱਗਾਂ ਵਾਲਾ ਖੁਸ਼ੀ, ਜਿਹਨੂੰ ਅਕਸਰ ਜਿਹੜੇ ਖੇਡ ਪ੍ਰੇਮੀ ਹੈ ਦਿੜਬੇ ਵਾਲੇ ਖੁਸ਼ੀ ਕਰਕੇ ਜਾਣਦੇ ਹੈ, ਉਸ ਮਹਾਨ ਕਬੱਡੀ ਖਿਡਾਰੀ ਨੂੰ ਅੱਜ 21,000 ਦੀ ਨਗਦ ਰਾਸ਼ੀ ਦੇ ਨਾਲ ਜਿਹੜੇ ਮਾਣ ਸਨਮਾਨ ਹੈ ਉਹ ਦਿੱਤੇ ਜਾਣਗੇ। ਮਹਾਨ ਕਬੱਡੀ ਖਿਡਾਰੀ ਖੁਸ਼ਦੀਪ ਸਿੰਘ ਖੁਸ਼ੀ ਦੁੱਗਾਂ ਵਾਲੇ ਨੂੰ। ਸਾਡੇ ਦਰਮਿਆਨ ਇੰਸਪੈਕਟਰ ਸਾਹਿਬ ਵੇਦ ਪ੍ਰਕਾਸ਼ ਜੀ CID ਦਸੂਹੇ ਤੋਂ ਵਿਸ਼ੇ ਤੌਰ ਤੇ ਪੁੱਜੇ ਹੈ ਜੀ। ਆਇਆਂ ਨੂੰ ਮੋਸਟ ਵੈਲਕਮ ਜੀ।
ਛੋਟਾ ਜਿਹਾ ਬੱਚਾ ਆਇਆ ਕਹਿੰਦਾ ਮੈਂ ਸ਼ੇਰ ਬੋਲਣਾ ਲਓ ਜੀ ਦੇਸ਼ ਆਜ਼ਾਦ ਕਰਾਉਣ ਲਈ ਦਿੱਤੀਆਂ ਪੰਜਾਬੀਆਂ ਨੇ ਕੁਰਬਾਨੀਆਂ ਨੇ ਪੰਜਾਬ ਦੀ ਧਰਤੀ ਯੋਧੇ ਜੰਮਦੀ ਕਰਤਾਰ ਸਿੰਘ ਸਰਾਭਾ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਜੇ ਦਿਲ ਜਾਨੀਆਂ ਨੇ ਉਹ ਰੱਖਦੇ ਹੌਸਲੇ ਸਦਾ ਬੁਲੰਦ ਮੌਤ ਨੂੰ ਦੇਖ ਕੇ ਚੜ੍ਹਦੀਆਂ ਲਾਲੀਆਂ ਨੇ ਭਗਤ ਸਿੰਘ ਕਹਿੰਦਾ ਗੋਰਿਆਂ ਤੋਂ ਮੈਂ ਦੇਸ਼ ਆਜ਼ਾਦ ਕਰਾਉਣਾ ਤੇ ਦੇਣੀਆਂ ਕੁਰਬਾਨੀਆਂ ਨੇ ਭਗਤ ਸਿੰਘ ਨੇ ਚੁੰਮ ਕੇ ਰੱਸਾ ਫਾਂਸੀ ਦਾ ਮੌਤ ਨਾਲ ਗੱਲਾਂ ਕੀਤੀਆਂ ਖੜਕਲ ਕਲਾਂ ਵਿੱਚ ਚੜ੍ਹੀਆਂ ਲਾਲੀਆਂ ਨੇ ਉਹ ਬਾਪੂ ਗਾਂਧੀ ਨੇ ਚਰਖਾ ਕੱਤਿਆ ਨੀ ਜਿਹੜਾ ਅੱਜ ਵੀ ਮੁੱਢ ਖਲਾਰਦਾ ਏ ਉਹਦੀ ਹਰ ਇੱਕ ਨੋੜ ਤੇ ਫੋਟੋ ਲਾ ਦੀ ਉਹ ਦੱਸ ਕੀ ਕਾਰਜ ਸਵਾਰਦਾ ਏ ਖੜਕਲ ਕਲਾਂ ਵਿੱਚ ਜੰਮੇ ਭਗਤ ਸਿੰਘ ਪੁੱਤ ਜੱਟਾਂ ਦਾ ਨੀ ਜਿਹੜਾ ਇਨਕਲਾਬ ਦੇ ਨਾਰੇ ਮਾਰਦਾ ਏ ਗੁਰਵਿੰਦਰ ਸਿੰਘ ਕਹਿੰਦਾ ਜੇ ਭਗਤ ਸਿੰਘ ਦੀ ਫੋਟੋ ਹਜ਼ਾਰ ਦੇ ਨੋੜ ਤੇ ਨਹੀਂ ਲਾਉਣੀ ਤਾਂ 500 ਦੇ ਨੋੜ ਤੇ ਲਾ ਦਿਓ ਨੀ ਜਿਹੜਾ ਦੇ ਕੁਰਬਾਨੀ ਲਾਹੌਰ ਦੀ ਜੇਲ੍ਹ ਨੂੰ ਕੰਬਣ ਲਾ ਗਿਆ ਉਹ ਕਬੱਡੀ ਜੁਗਾ ਜੁਗਾ ਤੋਂ ਖੇਡੀ ਜਾਂਦੀ ਉਹ ਪਹਿਲਾਂ ਬਿੰਦੀਆਂ ਬਨੈਣਾ ਤੇ ਸਾਬਣ ਦਾਨੀਆਂ ਨੇ ਗੁਰਵਿੰਦਰ ਸਿੰਘ ਅੱਜ ਵਿੱਚ ਕਰੋੜਾ ਚਾੜ ਦਿੱਤੀ ਇਹ ਪਿੰਡਾਂ ਦੀਆਂ ਮਿਹਰਬਾਨੀਆਂ ਨੇ ਤਾੜੀ ਜ਼ੋਰਦਾਰ ਮਾਰ ਦਿਓ ਕਿੰਨੀ ਉਮਰ ਹੈ 11 ਸਾਲ ਦੀ ਉਮਰ ਹੈ ਆਹ ਮਾਈਕ ਤੇ ਆਉਣ ਲਈ ਵੱਡੇ ਵੱਡਿਆਂ ਦੇ ਜਿਹੜੇ ਪੈਰ ਕੰਬਣ ਲੱਗ ਜਾਂਦੇ ਆ ਲੱਤਾਂ ਕੰਬਣ ਲੱਗ ਜਾਂਦੀਆਂ ਮਾਈਕ ਤੇ ਹੈਲੋ ਕਰਨ ਦੇ ਲਈ ਪਰ ਇਹ ਬੱਚੇ ਨੇ ਬਹੁਤ ਵਧੀਆ ਜਿਹੜਾ ਸ਼ੇਅਰ ਸ਼ਹੀਦ ਭਗਤਾਂ ਦੇ ਸ਼ਹੀਦਾਂ ਦੇ ਨਾਂ ਤੇ ਭਗਤਾਂ ਦੇ ਨਾਂ ਤੇ ਜਿਹੜਾ ਗਾਇਆ ਇਸ ਬੱਚੇ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਔਰ ਉਧਰ ਸੁਖਜੀਤ ਸਿੰਘ ਜੀ ਬੈਂਸ ਗੋਪਾ ਬੈਂਸ ਡਿੰਪਲ ਬੋਦਨਾ ਭਗਵੰਤ ਸਿੰਘ ਜੀ ਦੌਲਤਪੁਰ ਪੰਮ ਢੀਂਡਸਾ ਜੀ ਬਲਵੀਰ ਸਿੰਘ ਜੀ ਬੁੱਟਰ ਸਾਬੀ ਸਰਪੰਚ ਸੰਘਵਾਲ ਜਗਦੀਪ ਸਿੰਘ ਜੀ ਸੰਘਵਾਲ ਸਾਡੇ ਰਿਸ਼ਪਾਲ ਸਿੰਘ ਜੀ ਜੀ ਐਮ ਸਾਹਿਬ ਰੰਧਾਵਾ ਸ਼ੂਗਰ ਮਿੱਲ ਵਾਲੇ ਨਾਲ ਹਰਕੀਰਤ ਸਿੰਘ ਜੀ ਭੋਲਾ ਗੋਪੀ ਭੋਗਪੁਰ ਤੇ ਹਰਮਨ ਗੋਪਾਲਪੁਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਰਿਕਾ ਯੂਕੇ ਉਹਨਾਂ ਦਾ ਅੱਜ ਦੇ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ ਵਿਸ਼ੇਸ਼ ਜਿਹੜਾ ਯੋਗਦਾਨ ਆਇਆ ਤੇ ਨਾਲ ਹਰਪਾਲ ਸਿੰਘ ਜੀ ਬਿੱਟਾ ਪ੍ਰਧਾਨ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਸੰਤੋਖ ਸਿੰਘ ਜੀ ਉਹਨਾਂ ਦੇ ਨਾਲ ਜਸਵਿੰਦਰ ਸਿੰਘ ਜੀ ਖਹਿਰਾ ਜੀ ਉਹਨਾਂ ਦੇ ਦੋਸਤ ਇੰਗਲੈਂਡ ਤੋਂ ਆਏ ਅਸੀਂ ਪੰਚਾਇਤ ਵੱਲੋਂ ਔਰ ਕਲੱਬ ਵੱਲੋਂ ਉਹਨਾਂ ਨੂੰ ਜੀਆਂ ਆਖਦੇ ਹਾਂ ਔਰ ਮਾਸਟਰ ਸੰਤੋਖ ਸਿੰਘ ਜੀ ਸਾਡੇ ਕਲੱਬ ਦੇ ਪਹਿਲਾਂ ਹੁੰਦੇ ਸੀ ਜਸਵੀਰ ਸਿੰਘ ਮਛਿਆਣਾ ਸੁਰਵਾਸੀ ਉਹਨਾਂ ਦੇ ਫਾਦਰ ਸਾਹਿਬ ਆ ਉਹਨਾਂ ਦੇ ਬੇਟਾ ਕਨੇਡਾ ਇੰਜੀਨੀਅਰ ਆ ਜਿਹਨਾਂ ਨੇ ਸਾਨੂੰ 10,000 ਰੁਪਇਆ ਮਾਲੀ ਸਹਾਇਤਾ ਦਿੱਤੀ ਆ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਕਿਉਂਕਿ ਜਸਵੀਰ ਸਿੰਘ ਸਾਡੇ ਜੋ ਕਲੱਬ ਦੇ ਸਰਪ੍ਰਸਤ ਸੀਗੇ ਔਰ ਬਹੁਤ ਹੀ ਸੁਲਝੋ ਇਨਸਾਨ ਸੀ ਅਤੇ ਸਾਡਾ ਬਹੁਤ ਹੀ ਉਹਨਾਂ ਨੇ ਸਮਾਜ 'ਚ ਵੀ ਔਰ ਸਾਡੇ ਕਲੱਬ ਦਾ ਬਹੁਤ ਸਾਥ ਦਿੱਤਾ ਅਤੇ ਉਹਨਾਂ ਦੀ ਵੀ ਯਾਦ ਸਾਨੂੰ ਆ ਰਹੀ ਆ ਅਸੀਂ ਬੜਾ ਦੁੱਖ ਮਹਿਸੂਸ ਕਰ ਰਹੇ ਹਾਂ ਕਿ ਘਾਟ ਮਹਿਸੂਸ ਕਰ ਰਹੇ ਉਹਨਾਂ ਦੀ ਸੋ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਚੌੜੇ ਮਦਰਿਆਂ ਦੀ ਟੀਮ ਵੀ ਗਰਾਊਂਡ ਦੇ ਵਿੱਚ ਪੁੱਜ ਚੁੱਕੀ ਹੈ ਮੇਰੀ ਬੇਨਤੀ ਦੁੱਗਾ ਵਾਲਾ ਖੁਸ਼ੀ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ ਖੇਡ ਮੈਦਾਨ ਜਸਵੀਰ ਸਿੰਘ ਮਛਿਆਣੇ ਦੀ ਯਾਦ ਵਿੱਚ ਉਹਨਾਂ ਦੇ ਮਾਸੀ ਦੇ ਲੜਕਾ ਜਸਵਿੰਦਰ ਸਿੰਘ ਖਹਿਰਾ ਸਾਹਿਬ 10,000 ਰੁਪਇਆ ਸਾਡੇ ਕਲੱਬ ਨੂੰ ਦਿੰਦੇ ਆ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਜਸਵੀਰ ਸਿੰਘ ਮਛਿਆਣਾ ਜੋ ਸਾਡੇ ਕਲੱਬ ਦੇ ਸਰਪ੍ਰਸਤ ਸੀ ਉਹਨਾਂ ਦੀ ਯਾਦ ਵਿੱਚ 10,000 ਰੁਪਇਆ ਜਸਵਿੰਦਰ ਸਿੰਘ ਖਹਿਰਾ ਸਾਹਿਬ ਮਨਦੀਪ ਸਿੰਘ ਜੀ ਪ੍ਰਧਾਨ ਤੇ ਸਾਡੇ ਸੁਖਜਿੰਦਰ ਸਿੰਘ ਜੀ ਡਿੰਪਲ ਮੁੱਖ ਪ੍ਰਬੰਧਕ ਅੱਜ ਦੇ ਇਸ ਕਬੱਡੀ ਕੱਪ ਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਮੇਰੀ ਬੇਨਤੀ ਚੌੜੇ ਮਧਰਿਆਂ ਦੀ ਟੀਮ ਵੀ ਉਹ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਪੁੱਜ ਜਾਵੇ ਚੌੜੇ ਮਧਰੇ ਦੁੱਲਾ ਕੈਨੇਡਾ ਤੇ ਦਵਿੰਦਰ ਬੋਦਲਾਂ ਸ਼ੇਰੇ ਪੰਜਾਬ ਕਬੱਡੀ ਕਲੱਬ ਆਸਟ੍ਰੇਲੀਆ ਮੈਲਬਰਨ ਤੋਂ ਉਹ ਵੀ ਜੁੜਿਆ ਹੋਇਆ ਹੈ kabaddi365.com ਦੇ ਨਾਲ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਵਿੰਦਰ ਬੋਦਲਾਂ ਵਾਲੇ ਦਾ ਲਓ ਖੇਡ ਮੈਦਾਨ ਦੇ ਵਿੱਚ ਫਲੌਰ ਦੇ ਕਬੱਡੀ ਕੱਪ ਦਾ ਕਹਿੰਦੇ ਫੋਰਡ ਟਰੈਕਟਰ ਦਾ ਜੇਤੂ ਭਿੰਦਾ ਮੂਲੇਵਾਲ ਖੈਰੇ ਦਾ ਜ਼ੋਰਦਾਰ ਤਾੜੀਆਂ ਮਾਰ ਦਿਓ ਤੇ ਪਿੱਛੇ ਪਿੱਛੇ ਕਹਿੰਦੇ ਮੁੰਡਾ ਕੌਣ ਹੈ ਇਹ ਹੈ ਜ਼ਿਲ੍ਹੇ ਸੰਗਰੂਰ ਦਾ ਤਿੜਵੇ ਵਾਲਾ ਖੁਸ਼ੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਦੁੱਗਾ ਵਾਲਾ ਖੁਸ਼ੀ ਅੱਜ ਗੋਪੇ ਬੈਂਸ ਤੇ ਨਾਲ ਕਹਿੰਦੇ ਮੱਧੂ ਸ੍ਰੀ ਹੋਣਾ ਦੇ ਸੱਦੇ ਤੇ ਚੇਚੇ ਤੌਰ ਤੇ ਪੁੱਜਾ ਹੋਇਆ ਤੇ 21,000 ਦੇ ਨਾਲ ਗੋਪੇ ਬੈਂਸ ਹੋਣਾ ਵੱਲੋਂ ਤੇ ਮੱਧੂ
ਸਰੀ ਉਹਨਾਂ ਵੱਲੋਂ ਕਹਿੰਦੇ ਮਾਨ ਸਨਮਾਨ ਦੁੱਗਾ ਵਾਲੇ ਖੁਸ਼ੀ ਦੇ ਅੱਜ ਕੀਤੇ ਜਾਣਗੇ। ਪਹਿਲਾ ਮੈਚ ਅੱਜ ਦੇ ਸੌਰੀ ਦੂਸਰਾ ਮੈਚ ਮੇਰੇ ਤੋਂ ਪਹਿਲਾਂ ਸਾਡੇ ਚੌਹਾਨ ਸਾਹਿਬ ਜਿਨ੍ਹਾਂ ਨੇ ਕਬੱਡੀ ਦੀ ਗੱਲ ਵੀ ਕੀਤੀ ਤੇ ਉੱਤੇ ਇਤਿਹਾਸ ਦੀ ਗੱਲ ਵੀ ਕੀਤੀ ਹੈ। ਜੀ ਕਰਦਾ ਸੀ ਵੀ ਬਾਹਰ ਬੈਠੇ ਉਹੀ ਸੁਣੀ ਜਾਈਏ ਕਦੇ ਬੋਤਾ ਸਿੰਘ ਗਰਜਾ ਸਿੰਘ ਦੀਆਂ ਗੱਲਾਂ ਕੀ ਕੁਝ ਹੋਇਆ ਕਿਹੜੀ ਧਰਤੀ ਤੇ ਹੋਇਆ, ਕਿਉਂਕਿ ਚੌਹਾਨ ਸਾਹਿਬ ਮਾਝੇ ਦੇ ਵਿੱਚ ਜ਼ਿਆਦਾ ਰਹਿੰਦੇ ਹੈ, ਸਾਡੇ ਤੋਂ ਜ਼ਿਆਦਾ ਨੌਲੇਜ ਰੱਖਦੇ ਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਵਾਦ ਆ ਜਾਂਦਾ ਨਾਲ ਸਾਡੇ ਫਰੂਕ ਅਲੀ ਜੀ, ਗੁਰਤੇਜ ਕੋਟੜਾ ਉਹਦਾ ਵੀ ਧੰਨਵਾਦ, ਤੇ ਸੋਨੂ ਫੱਤੋਵਾਲ ਦਾ ਪ੍ਰਸਿੱਧ ਸਾਡਾ ਵੀਰ ਰਾਈਟਰ ਕਬੱਡੀ ਦਾ ਉਹ ਵੀ ਚੇਚੇ ਤੌਰ ਤੇ ਪੁੱਜਿਆ ਹੋਇਆ। 15:55 ਦਾ ਟਾਈਮ ਹੋਵੇਗਾ, ਆਪਾਂ ਜਲਦੀ ਦੇ ਨਾਲ ਹੀ ਮੈਚ ਜਿਹੜਾ ਸ਼ੁਰੂ ਕਰਵਾ ਦਈਏ, ਬੜੀ ਮਿਹਰਬਾਨੀ ਹੋਵੇਗੀ। 15:55 ਹੈਲੋ ਗੋਪਾਲਪੁਰ ਦਾ ਨੰਨੀ ਆਇਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੀ ਇਸ ਖਿਡਾਰੀ ਦੇ ਨਾਂ ਤੇ। ਇਸ ਇਲਾਕੇ ਦਾ ਪ੍ਰਸਿੱਧ ਹੈ, ਰਾਜੂ ਚੌੜੇ ਮਧਰੇ ਵਾਲਾ ਨਾਂ ਚੱਲਦਾ ਹੈ। ਹੈਲੋ ਹੈਲੋ ਆਪਾਂ ਜਲਦੀ ਦੇ ਨਾਲ ਹੀ ਜਿਹੜਾ ਮੁਕਾਬਲਾ ਹੈ ਖੇਡ ਮੈਦਾਨ ਅੰਦਰ ਸ਼ੁਰੂ ਕਰਵਾਉਣ ਜਾ ਰਹੇ ਹਾਂ। ਸਿਰੇ ਦਾ ਮੁਕਾਬਲਾ ਮੇਰੇ ਵੀਰਿਓ ਕਿ ਹੋਣ ਲੱਗਾ ਮੈਚ ਜਿਹਨੂੰ ਸਾਨਾ ਵਾਲਾ ਭੇੜ ਕਹਿੰਦੇ, ਧਾਵੀ ਅਤੇ ਜਾਫੀਆਂ ਦਾ ਜੀ ਨੂੰ ਗੇੜ ਕਹਿੰਦੇ। ਲਓ ਨੌਜਵਾਨ ਪਹਿਲੀ ਕਬੱਡੀ ਨੌਜਵਾਨ ਸੇਠੀ ਟਰਪੱਲੇ ਵਾਲਾ ਇਸ ਵੇਲੇ ਪਾਉਣ ਦੇ ਲਈ ਵਾਧਾ ਹੋਇਆ। 4 ਜਾਫੀ ਦੁੱਗਾ ਵਾਲਾ ਖੁਸ਼ੀ ਕਹਿੰਦੇ ਪ੍ਰਿੰਸ ਹੈ ਸਾਡੀ ਖੇਡ ਕਬੱਡੀ ਦਾ, ਕਿ ਕੰਮ ਸੂਰਮੇ ਦਾ ਮੂੰਹ ਤੇ ਜ਼ਖਮ ਖਾਣਾ, ਕੰਮ ਸ਼ਾਇਰਾਂ ਉਸਨੂੰ ਗਾਵਣਾ ਜੀ, ਕਾਦਰ ਯਾਰ ਵੇ ਖੁਦਾ ਨੂੰ ਯਾਦ ਰੱਖੀਏ ਜਿਹਨੇ ਅੰਤ ਸਮੇਂ ਕਮਾਵਣਾ ਜੀ, ਕਾਦਰ ਯਾਰ ਵੇ ਖੁਦਾ ਨੂੰ ਯਾਦ ਰੱਖੀਏ ਜਿਹਨੇ ਅੰਤ ਸਮੇਂ ਕਮਾਵਣਾ ਜੀ। ਇਹ ਹੈ ਗੋਪਾਲਪੁਰ ਦੀ ਧਰਤੀ ਦਾ ਤਰ ਇੰਦਰ ਸਿੰਘ ਨੰਨੀ ਗੋਪਾਲਪ੍ਰਿਆ, ਜਿਹਨੇ ਕਹਿੰਦੇ 9-11 ਵੀ ਜਿੱਤਿਆ, ਜਿਹਨੇ ਕਹਿੰਦੇ ਫੋੜ ਵੀ ਜਿੱਤਿਆ ਮੇਰੇ ਵੀਰੋ, ਜਿਹਨੇ 2 ਅਲਟੋ ਕਾਰਾਂ ਜਿੱਤੀਆਂ ਤੇ ਜਿਹਨੇ ਲਾਂਡਰਾਂ ਦੇ ਕਬੱਡੀ ਕੱਪ ਤੋਂ ਲੰਡੀ ਜੀਪ ਵੀ ਜਿੱਤੀ ਹੈ। ਇਹ ਹੈ ਤੁਹਾਡੇ ਇਲਾਕੇ ਦਾ ਮੰਨਿਆ ਪ੍ਰਮੰਨਿਆ ਖਿਡਾਰੀ ਅਵਤਾਰ ਬਾਜਵਾ ਵੀ ਵੇਖਦਾ ਹੈ ਨੌਜਵਾਨ ਵੀ ਗੋਪਾਲ ਪ੍ਰਿਆ ਨੰਨੀ ਨਰਵਾਲ ਪਰਿਵਾਰ ਦਾ ਮੱਛਰ ਸਿੰਘ ਦਾ ਪੁੱਤਰ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾਉਂਦਾ ਹੋਇਆ ਮੇਰੇ ਵੀਰੋ। ਪਰ ਪੁਆਇੰਟ ਕਹਿੰਦੇ ਨੌਜਵਾਨ ਮੱਲੀ ਤੋਂ ਪ੍ਰਾਪਤ ਕੀਤਾ ਆਪਣੀ ਟੀਮ ਦੇ ਲਈ। ਗੋਪਾਲ ਪ੍ਰਿਆ ਨੰਨੀ ਨੇ ਚੌੜੇ ਮਧਰਿਆਂ ਦੀ ਟੀਮ ਦੇ ਲਈ, ਚੌੜੇ ਮਧਰੇ ਪੁੱਜ ਚੁੱਕੀ ਹੈ ਇੱਧਰ ਗੁਰਦੁਆਰਾ ਸਾਹਿਬ ਵਾਲੀ ਸਾਈਡ, ਔਰ ਦੂਸਰੇ ਪਾਸੇ ਮੇਰੇ ਵੀਰੋ ਟੀਮ ਟਰਪੱਲਿਆਂ ਦੀ ਜੋ ਪੁੱਜ ਚੁੱਕੀ ਹੈ ਮੇਰੇ ਤੋਂ ਖੱਬੇ ਹੱਥ ਨੌਜਵਾਨ ਖੇਡ ਮੈਦਾਨ ਅੰਦਰ ਅਗਲੀ ਰੇਡ।
ਸੋਨੂ ਸੋਨੂ ਕਬੱਡੀ ਪਾਉਂਦਾ ਹੋਇਆ ਵਾਹ ਹੋਏ ਨੌਜਵਾਨਾਂ ਔਰ ਦੂਜੇ ਪਾਸੇ ਭਿੰਦਾ ਪਿਛਲੇ ਦਿਨੀ ਫਲੌਰ ਦੇ ਵਿੱਚ ਕੱਪ ਹੋਇਆ 15 ਟੱਚਾਂ ਦੇ ਵਿੱਚੋਂ ਕਹਿੰਦੇ 6 ਜੱਫੇ ਲਾ ਕੇ 3600 ਫੋਟ ਦਾ ਹੱਕਦਾਰ ਹੋਇਆ ਨੌਜਵਾਨ ਭਿੰਦਾ ਮੂਲੇਵਾਲ ਖਹਿਰਾਂ ਦਾ ਮੇਰੇ ਵੀਰੋ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ 1 ਲੱਖਾਂ 'ਚ ਪਾਉਣ ਦਾ ਵਾਅਦਾ ਕਰਦਾ ਹੋਇਆ ਦੋਨੋਂ ਟੀਮਾਂ ਹੀ ਕਹਿੰਦੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਖੇਡ ਰਹੀਆਂ ਉਸ ਦੇ ਵਿੱਚ ਕਹਿੰਦੇ ਦੁਆਬੇ ਦਾ ਖਿਡਾਰੀ ਵੀ ਖੇਡ ਰਿਹਾ ਨੌਜਵਾਨ ਨੰਨੀ ਉਹਦੇ ਵਿੱਚ ਕਹਿੰਦੇ ਮਾਲਵੇ ਦਾ ਖਿਡਾਰੀ ਵੀ ਖੇਡ ਰਿਹਾ ਮੇਰੇ ਵੀਰੋ ਖੁਸ਼ੀ ਐਨ ਦੁਨੀਆਂ ਦੇ ਮੰਨੇ ਪ੍ਰਮੰਨੇ ਖਿਡਾਰੀ ਨੌਜਵਾਨ ਬਲਜੀਤ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਬਲਜੀਤ ਚੌੜੇ ਮਧਰਿਆਂ ਵਾਲਾ ਇੱਕ ਕੰਨੀ ਤੇ ਜੰਟੀ ਦੂਜੇ ਪਾਸੇ ਨੌਜਵਾਨ ਮੁਕਾਬਲਾ ਜੰਟੀ ਦੇ ਨਾਲ ਹੋ ਗਿਆ ਤੇ ਬਲਜੀਤ ਆਪਣੀ ਟੀਮ ਦੇ ਲਈ 1 ਲੱਖਾਂ 'ਚ ਪਾਉਣ ਦਾ ਵਾਧਾ ਕਰਦਾ ਹੋਇਆ ਮਿਰਜਾਪੁਰ ਵਾਲੇ ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ ਆ ਪਰ ਬੇਨਤੀ ਹੈ ਜੀ ਥੋੜ੍ਹੀ ਜਾਣੀ ਕਿ ਈਕੋ ਜਿਹੜੀ ਜਮਾਂ ਹੀ ਬੰਦ ਕਰ ਦਿਓ ਤਾਂ ਕਿ ਸੰਗਤਾਂ ਨੂੰ ਜਿਹੜੀ ਆਵਾਜ਼ ਹੈ ਉਹ ਸਹੀ ਸਮਝ ਆ ਸਕੇ ਲਓ ਬੜੀ ਮਿਹਰਬਾਨੀ ਸਾਡੇ ਵੀਰ ਦੀ ਪਰ ਪੈਂਦੀ ਹੋਈ ਰੇਡ ਮੇਰੇ ਵੀਰੋ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ ਜਿਵੇਂ ਪ੍ਰੋਫੈਸਰ ਸਾਹਿਬ ਕਹਿੰਦੇ ਹੁੰਦੇ ਆ ਵੀ ਕੋਈ ਮੁੱਲ ਨਹੀਂ ਪੈਂਦਾ ਕਾਰਤੂਸ ਚੱਲੇ ਦਾ ਖੇਡਾਂ ਵਿੱਚੋਂ ਖੇਡ ਕਬੱਡੀ ਜੱਫਾ ਇਕੱਲੇ ਇਕੱਲੇ ਦਾ ਖੇਡਾਂ ਵਿੱਚੋਂ ਖੇਡ ਕਬੱਡੀ ਜੱਫਾ ਇਕੱਲੇ ਇਕੱਲੇ ਦਾ ਜੱਫਾ ਇਕੱਲੇ ਇਕੱਲੇ ਦਾ ਅੱਜ ਪਹਿਲਾ ਪ੍ਰਾਈਜ਼ ਜਿਹੜਾ ਦਿੱਤਾ ਜਾ ਰਿਹਾ ਹੈ ਸਾਡੇ ਅੰਮ੍ਰਿਤਪਾਲ ਸਿੰਘ ਜੀ ਪਾਲਾ ਉਹਨਾਂ ਵੱਲੋਂ ਮੇਰੇ ਵੀਰੋ 61,000 ਦਾ ਦੂਸਰਾ ਪ੍ਰਾਈਜ਼ ਸ਼ੇਰੇ ਪੰਜਾਬ ਕਬੱਡੀ ਕਲੱਬ ਆਸਟ੍ਰੇਲੀਆ ਵੱਲੋਂ ਕਹਿੰਦੇ ਦੁੱਲਾ ਕੈਨੇਡਾ ਤੇ ਦਵਿੰਦਰ ਬੋਦਲਾ ਉਹਨਾਂ ਵੱਲੋਂ ਜਿਹੜਾ ਦੂਸਰਾ ਪ੍ਰਾਈਜ਼ 51,000 ਦਾ ਦਿੱਤਾ ਜਾ ਰਿਹਾ ਹੈ ਲਓ ਖੇਡ ਮੈਦਾਨ ਅੰਦਰ ਰਾਜੂ ਚੌੜੇ ਮਧਰਿਆਂ ਵਾਲਾ ਮੰਨਿਆ ਪ੍ਰਮੰਨਿਆ ਕਬੱਡੀ ਦਾ ਖਿਡਾਰੀ ਆਪਣੀ ਟੀਮ ਦੇ ਲਈ 1 ਲੱਖਾਂ 'ਚ ਪਾਉਣ ਦਾ ਵਾਅਦਾ ਕਰਦਾ ਹੋਇਆ ਇਕੱਠ ਵਧੀਆ ਹੈ ਦੁਨੀਆ ਵੇਖ ਰਹੀ ਕਬੱਡੀ 365.com ਦੇ ਜ਼ਰੀਏ ਅੱਜ ਦੇ ਇਸ ਚੱਲਦੇ ਹੋਏ ਮੇਲੇ ਨੂੰ ਅਗਲਾ ਮੁਕਾਬਲਾ ਖੀਰਾਂ ਵਾਲੀ ਵਰਸੇ ਤਲਵੰਡੀ ਚੌਧਰੀਆਂ ਇਹ ਦੋਨੋਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਲਾਗੇ ਆ ਜਾਣ ਬੜੀ ਮਿਹਰਬਾਨੀ ਹੋਵੇਗੀ ਖੀਰਾਂ ਵਾਲੀ ਵਰਸੇ ਤਲਵੰਡੀ ਚੌਧਰੀਆਂ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਇਸ ਤੋਂ ਬਾਅਦ ਇਸ ਖੇਡ ਮੈਦਾਨ ਅੰਦਰ ਮੈਚ ਖੇਡਿਆ ਜਾਣਾ ਹੈ ਪਰ ਦੁੱਗਾਂ ਵਾਲਾ ਖੁਸ਼ੀ ਜੱਫਾ ਨਹੀਂ ਲਾ ਸਕਿਆ ਤੇ ਪੁਆਇੰਟ ਜਿਹੜਾ ਨੌਜਵਾਨ ਰੇਡਰ ਦੇ ਹਿੱਸੇ ਜੁੜਦਾ ਹੋਇਆ ਪੁਆਇੰਟ ਸੇਠੀ ਟਰਪੱਲੇ ਵਾਲਾ ਆਪਣੀ ਟੀਮ ਦੇ ਲਈ ਜੁੜਦਾ ਹੋਇਆ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਮਹਾਨ ਕਬੱਡੀ ਖਿਡਾਰੀ ਖੇਡ ਰਿਹਾ ਰਿਕਾਰਡ ਕਿੰਗ ਧਾਵੀ ਖੇਡਦੇ ਹੈ ਰਿਕਾਰਡ ਕਿੰਗ ਜਾਫੀ ਖੇਡ ਰਿਹਾ ਗੋਪਾਲਪੁਰ ਦਾ ਨੰਨੀ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਜੰਟੀ ਟਰਪੱਲਿਆਂ ਵਾਲਾ ਪਰ ਨੰਨੀ ਗੋਪਾਲਪੁਰ ਦਾ ਇਸ ਵੇਲੇ 1 ਲੱਖਾਂ 'ਚ ਪਾਉਣ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ ਉਧਰ ਦਸ਼ਮੇਸ਼ ਕਬੱਡੀ ਕਲੱਬ ਟੀਪੂ ਕੀ ਗੋਪਾ ਬੈਂਸ ਦੀਪਾ ਖੱਖ ਮੱਧੂ ਸਰੀ ਉਹਨਾਂ ਦਾ ਐਲਾਨ ਹੈ ਵੀ ਅੱਜ 21,000 ਦੇ ਨਾਲ ਦੁੱਗਾਂ ਵਾਲੇ ਖੁਸ਼ੀ ਨੂੰ ਜਿਹੜੇ ਮਾਨ ਸਨਮਾਨ ਹੈ ਉਹ ਦਿੱਤੇ ਜਾਣਗੇ ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵਾਧਾ ਹੋਇਆ ਪੰਮ ਢੀਂਡਸਾ ਜੀ ਇਹਨਾਂ ਬੋਲਾਂ ਦਾ ਮਾਣ ਕਰ ਰਹੇ ਹੈ ਆਪਣੇ ਸਾਥੀਆਂ ਦੇ ਨਾਲ ਪੁੱਜੇ ਹੋਏ ਆ ਬਹੁਤ ਬਹੁਤ ਧੰਨਵਾਦ ਹੈ ਸੁਖਜੀਤ ਸਿੰਘ ਜੀ ਬੈਂਸ ਸਾਡੇ ਡਿੰਪਲ ਬੋਦਲਾਂ ਜੀ ਭਗਵੰਤ ਸਿੰਘ ਜੀ ਦੌਲਤਪੁਰ ਪੰਮ ਢੀਂਡਸਾ ਉਹਨਾਂ ਦਾ ਬਲਵੀਰ ਸਿੰਘ ਜੀ ਬੁੱਟਰ ਸਾਬੀ ਸਰਪੰਚ ਸੰਘਵਾਲ ਜਗਦੀਪ ਸਿੰਘ ਜੀ ਸੰਘਵਾਲ ਜੀ ਐਮ ਰੰਧਾਵਾ ਸ਼ੂਗਰ ਮਿੱਲ ਦੇ ਮਾਲਕ ਸਾਡੇ ਰਿਸ਼ਪਾਲ ਸਿੰਘ ਜੀ ਹਰਕੀਰਤ ਸਿੰਘ ਜੀ ਭੋਲਾ ਤੇ ਗੋਪੀ ਜੀ ਭੋਗਪੁਰ ਵਾਲੇ ਤੇ ਗੋਪਾਲਪੁਰ ਵਾਲੇ ਹਰਮਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਉੱਥੇ ਸਾਡੇ ਰਿੱਕਾ ਜੀ ਯੂਕੇ ਤੋਂ ਜਿਨ੍ਹਾਂ ਦਾ ਵੱਡਾ ਯੋਗਦਾਨ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਬਲਜੀਤ ਕਬੱਡੀ ਪਾ ਰਿਹਾ ਮੇਰੇ ਵੀਰੋ ਪਰ ਵੇਖਦਾ ਹਲਕੇ ਜੇ ਸੰਘਰਸ਼ ਤੋਂ ਬਾਅਦ ਬਲਜੀਤ ਚੌੜੇ ਮਧਰਿਆਂ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਪੁਆਇੰਟ ਮੇਰੇ ਵੀਰੋ ਹਰਮਨ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਜੋਸ਼ ਹੋਸ਼ ਤਕਨੀਕ ਦੀ ਅੱਜ ਕੱਲ੍ਹ ਖੇਡ ਕਬੱਡੀ ਵੀ ਨਿਰੇ ਜ਼ੋਰ ਵਾਲੇ ਨੂੰ ਜਾਫੀ ਢਾਹੀ ਜਾਂਦੇ ਨੇ ਤੇਜ਼ ਨਿਗਾਹਾਂ ਵਰਗੀ ਹੁੰਦੀ ਜਿਹੜੇ ਰੇਡਰਾਂ ਦੀ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਹੱਥ ਲਾਹੀ ਜਾਂਦੇ ਨੇ ਆਓ ਵੇਖੋ ਖੇਡ ਮੈਦਾਨ ਅੰਦਰ ਦੁੱਗਾਂ ਪਿੰਡ ਹੈ ਜ਼ਿਲ੍ਹੇ ਸੰਗਰੂਰ ਦਾ ਨੌਜਵਾਨ ਇਸ ਵੇਲੇ ਖੁਸ਼ੀ ਦੁੱਗਾਂ ਵਾਲਾ ਜੇ ਜੱਫੇ ਦਾ ਸਵਾਦ ਆਇਆ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਇਹ ਹੈ ਖੁਸ਼ਦੀਪ ਸਿੰਘ ਦੁਨੀਆ ਦਾ ਮੰਨਿਆ ਪ੍ਰਮੰਨਿਆ ਪਹਿਲੇ ਅਤੇ ਚੌਥੇ ਵਿਸ਼ਵ ਕੱਪ ਦੇ ਵਿੱਚ ਕਹਿੰਦੇ ਭਾਰਤ ਦੀ ਟੀਮ ਵੱਲੋਂ ਖੇਡਿਆ ਦੁੱਗਾਂ ਵਾਲਾ ਖੁਸ਼ੀ ਨਿਰਮਲ ਸਿੰਘ ਪੰਚ ਨੂੰ ਆਪਣੇ ਪੁੱਤਰ ਦੀ ਖੇਡ ਤੇ ਮਾਣ ਹੈ ਤੇ ਖੁਸ਼ੀ ਦਾ ਰਿਕਾਰਡ ਹੈ ਇੱਕ ਮੈਚ ਦੇ ਵਿੱਚ 27.5 ਜੱਫੇ ਲਾਏ ਕੈਨੇਡਾ ਦੇ ਸਰੀ ਦੇ ਵਿੱਚ ਬੈਲ ਸੈਂਟਰ ਦੀਆਂ ਗਰਾਊਂਡਾਂ ਦੇ ਵਿੱਚ ਮੇਰੇ ਵੀਰੋ 2012 ਦਾ ਖੇਡ ਸੀਜ਼ਨ ਲਾਸਟ ਟੂਰਨਾਮੈਂਟ ਜਦੋਂ ਯੰਗ ਕਬੱਡੀ ਕਲੱਬ ਨੇ ਕਰਵਾਇਆ ਤੇ ਖੁਸ਼ੀ ਨੇ 27 ਜੱਫੇ ਲਾ ਕੇ ਇੱਕ ਵੱਡਾ ਇਤਿਹਾਸ ਰਚਿਆ ਹੈ ਲਓ ਰਾਜੂ ਚੌੜੇ ਮਧਰਿਆਂ ਵਾਲਾ ਵਾਹ ਗੱਭਰੂ ਨਹੀਂ ਦਿਸਿਆ ਇਸ ਵੇਲੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ
ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਅਤੇ ਪੀਰੀ ਦੇ ਮਾਲਕ ਉਹਨਾਂ ਦੀ ਚਰਨਾਂ ਦੀ ਸ਼ੋਭ ਪ੍ਰਾਪਤ ਧਰਤੀ ਪਿੰਡ ਬੋਦਲਾਂ ਮੇਰੇ ਵੀਰਿਓ ਲਓ ਸੇਠੀ ਟਰਪੱਲੇ ਵਾਲਾ ਕਿ ਮੇਰੇ ਕਲਗੀਆਂ ਵਾਲੇ ਸਤਿਗੁਰ ਵੱਖਰਾ ਪੰਥ ਚਲਾ ਦਿੱਤਾ ਧਰਮ ਦੀ ਰਾਖੀ ਖਾਤਰ ਆਪਣਾ ਖੂਨ ਵਹਾ ਦਿੱਤਾ ਉਹਨੇ ਗਿੱਦੜੋਂ ਸ਼ੇਰ ਬਣਾ ਤੇ ਜਿਹੜੇ ਡਰਦੇ ਦੇਰਾਂ ਦੇ ਹੁੰਦੇ ਦੁਨੀਆਂ ਉੱਤੇ ਚਰਚੇ ਲੋਕੋ ਮਰਦ ਦਲੇਰਾਂ ਦੇ ਹੁੰਦੇ ਦੁਨੀਆਂ ਉੱਤੇ ਚਰਚੇ ਲੋਕੋ ਮਰਦ ਦਲੇਰਾਂ ਦੇ ਲਓ ਖੇਡ ਮੈਦਾਨ ਅੰਦਰ ਪੁਆਇੰਟ ਜਿਹੜਾ ਚੌੜੇ ਮਧਰਿਆਂ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਪੁਆਇੰਟ ਇਸ ਵੇਲੇ ਜਾਫੀ ਦੇ ਹਿੱਸੇ ਜੁੜਦਾ ਹੋਇਆ ਚੱਲ ਵੀ ਗੋਪਾਲ ਪ੍ਰਿਆ ਪਾ ਵੀ ਕਬੱਡੀ ਨੌਜਵਾਨ ਹੈ ਐਨ ਕਹਿੰਦੇ ਸਿਰੇ ਦਾ ਮੁਕਾਬਲਾ ਅੱਜ ਦੇ ਦਿਨ ਦਾ ਦੂਜਾ ਮੈਚ ਜਿਹੜਾ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਤੇ ਸਵਾ ਚਾਰ ਮੇਰੇ ਵੀਰੇ ਹੋ ਚੁੱਕੇ ਹੈ ਲਓ ਲਾਈਟਾਂ ਲੱਗੀਆਂ ਹੋਈਆਂ ਮੇਰਾ ਖਿਆਲ ਹੈ ਵੀ ਜਿਹੜਾ ਇੱਕ ਅੱਧਾ ਮੈਚ ਰਹਿ ਜਾਣਾ ਉਹ ਜਿਹੜਾ ਲਾਈਟਾਂ ਦੇ ਵਿੱਚ ਕਰਵਾਇਆ ਜਾਣਾ ਗੋਪਾਲਪੁਰ ਦਾ ਨੰਨੀ ਇਸ ਵੇਲੇ ਮੱਛਰ ਸਿੰਘ ਦਾ ਪੁੱਤਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਅੰਦਰ ਵਧਿਆ ਹੋਇਆ ਚਾਰਾਂ ਦੇ ਵਿੱਚੋਂ ਨੌਜਵਾਨ ਕਰਦਾ ਹੋਇਆ ਕੋਸ਼ਿਸ਼ ਪਰ ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ ਕਿ ਧਾਵੀ ਕਹਿੰਦਾ ਉੱਡ ਉੱਡ ਪਾਊਂਗਾ ਕਬੱਡੀਆਂ ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ ਅੱਜ ਵੱਡੀਆਂ ਤਾਕਤਾਂ ਦੇ ਮਾਲਕ ਕਬੱਡੀ ਦੇ ਸਟਾਰ ਕਬੱਡੀ ਦੇ ਮਹਿੰਗੇ ਮੁੱਲ ਦੇ ਖਿਡਾਰੀ ਬੋਦਲਾਂ ਦੇ ਵਿੱਚ ਖੇਡ ਰਹੇ ਹੈ ਬੋਦਲਾਂ ਦਾ ਵੀ ਨਾਮ ਹੈ ਕਬੱਡੀ ਜਗ ਦੇ ਵਿੱਚ ਭਿੰਦਾ ਮੂਲੇਵਾਲ ਖਹਿਰਿਆਂ ਦਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ ਕਮਲ ਬੋਦਲਾਂ ਵਾਲਾ ਕਬੱਡੀ ਦਾ ਪ੍ਰਸਿੱਧ ਖਿਡਾਰੀ ਜਿਵੇਂ ਚੌਹਾਨ ਸਾਹਿਬ ਨੇ ਦੱਸਿਆ ਸਾਰੀ ਟਰਾਲੀ ਵਾਲੇ ਇਹਨਾਂ ਨੂੰ ਘੇਰ ਲਓ ਅੱਗੇ ਨੂੰ ਇਹ ਨਹੀਂ ਪਤਾ ਵੀ ਸਾਡੇ ਦੋ ਪਿੰਡ ਦੇ ਮੁੰਡਿਆਂ ਦਾ ਕਿੰਨਾ ਨੁਕਸਾਨ ਹੋਇਆ ਇਹ ਧੱਕੇ ਨਾਲ ਟਰਾਲੀ ਲੈ ਕੇ ਆਇਆ ਲੱਗਦਾ ਲਓ ਖੇਡ ਮੈਦਾਨ ਅੰਦਰ ਨੌਜਵਾਨ ਆਪਾਂ ਕਬੱਡੀ ਦੇ ਨਾਲ ਜੁੜੀਏ ਹਰਮਨ ਨੌਜਵਾਨ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਗੱਲ ਚੱਲ ਰਹੀ ਸੀ ਕਮਲ ਬੋਦਲਾਂ ਵਾਲੇ ਦੀ ਜਦੋਂ ਚੁਸਤੀ ਤੇ ਫੁਰਤੀ ਦੇ ਮਾਲਕਾਂ ਦੀਆਂ ਗੱਲਾਂ ਹੁੰਦੀਆਂ ਰੇਡਰਾਂ ਦੀਆਂ ਤੇ ਬੋਦਲਾਂ ਵਾਲੇ ਕਮਲ ਦਾ ਕਹਿੰਦੇ ਪਹਿਲੇ 10 ਖਿਡਾਰੀਆਂ ਦੇ ਵਿੱਚ ਨਾਮ ਆਉਂਦਾ ਜਿਵੇਂ ਮਾਣੂਕੇ ਦਾ ਜੀਵਨ ਧਾਲੀਵਾਲ ਦਾ ਬਾਨਾ ਉਸੇ ਤਰ੍ਹਾਂ ਕਹਿੰਦੇ ਤਾਜਾ ਕਾਲੇ ਸਿੰਘਾਂ ਦਾ ਦੋਦੇ ਦਾ ਸੰਦੀਪ ਤੇ ਬੋਦਲਾਂ ਵਾਲੇ ਕਮਲ ਦਾ ਵੀ ਨਾਂ ਕਹਿੰਦੇ ਜਿਹੜੇ ਤੇਜ਼ ਤਰਾਰ ਧਾਵੀਆਂ ਦੇ ਵਿੱਚ ਆਉਂਦਾ ਹੈ ਦੁਨੀਆਂ ਦੇ ਵਿੱਚ ਗੱਲਾਂ ਹੁੰਦੀਆਂ ਕਮਲ ਬੋਦਲਾਂ ਵਾਲੇ ਦੀ ਖੇਡਦੀਆਂ ਪਿਛਲੇ ਸਾਲ ਵੀਜ਼ਾ ਨਹੀਂ ਲੱਗਿਆ ਪਰ ਬਾਬਾ ਮਿਹਰ ਕਰੇ ਛੇਵੇਂ ਪਾਤਸ਼ਾਹ ਮਿਹਰ ਕਰਨ ਇਸ ਸਾਲ ਕਹਿੰਦੇ ਅੰਟਾਰੀਓ ਖਾਲਸਾ ਦਰਬਾਰ ਕਬੱਡੀ ਕਲੱਬ ਦੇ ਲਈ ਕਮਲ ਬੋਦਲਾਂ ਵਾਲਾ ਟਰੰਟੋ ਦੇ ਖੇਡ ਮੈਦਾਨਾਂ ਦੇ ਵਿੱਚ ਕਬੱਡੀਆਂ ਪਾਵੇਗਾ ਅਗਲਾ ਮੁਕਾਬਲਾ ਖੀਰਾਂ ਵਾਲੀ ਤੇ ਤਲਵੰਡੀ ਚੌਧਰੀਆਂ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ ਰਿੰਕੂ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ ਨੌਜਵਾਨ ਰਿੰਕੂ ਪੁਆਇੰਟ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਸੋਰੀ ਰਾਜੂ ਨੌਜਵਾਨ ਗਭਰੂ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ ਮੇਰੇ ਵੀਰੇ ਰਾਜੂ ਪ੍ਰਸਿੱਧ ਹੈ ਸਾਡੀ ਖੇਡ ਕਬੱਡੀ ਦਾ ਕਿਉਂਕਿ ਰਿੰਕੂ ਸਾਡੇ ਪਟਵਾਰੀ ਜੀ ਆ ਪਟਵਾਰੀ ਸਾਹਿਬ ਮੈਂ ਤਾਂ ਤੁਹਾਡਾ ਨਾਂ ਲੈ ਕੇ ਇਹਨੂੰ ਰਿੰਕੂ ਆਖ ਦਿੱਤਾ ਸੋਰੀ ਲਓ ਰਿੰਕੂ ਤੇ ਰਾਜੂ ਰਾਜੂ ਪਟ ਰੇਟਰ ਹੈ ਤੇ ਰਿੰਕੂ ਸਾਡਾ ਪਟਵਾਰੀ ਤੇ ਸਰਪੰਚ ਨਗਰ ਮੇਰੇ ਵੀਰੇ ਭੱਟੀਆਂ ਇਹਨਾਂ ਦਾ ਵੀ ਧੰਨਵਾਦ ਤੇ ਸੇਠੀ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਕਰ ਕਰ ਮਿਹਨਤਾ ਸਰੀਰ ਹੈ ਬਣਾਏ ਨਹੀਂ ਪੁੱਛਦੇ ਆ ਲੋਕੀ ਤੁਸੀਂ ਕਿਹੜੀ ਮਾਂ ਦੇ ਜਾਏ ਨਹੀਂ ਗੁੰਦੇ ਹੋਏ ਮਸਲਾਂ ਦੇ ਵਿੱਚ ਨੇ ਨਰੋਈਆਂ ਹੱਡੀਆਂ ਚੁੰਘਦੇ ਆ ਬੋਰੀਆਂ ਤੇ ਖੇਡਦੇ ਕਬੱਡੀਆਂ ਗੋਪਾਲ ਪ੍ਰਿਆ ਨੰਨੀ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਥੋੜਾ ਝੁਕਿਆ ਝੁਕਿਆ ਇਸ ਕਰਕੇ ਨੇ ਵੀ ਈਨ ਮੰਨ ਗਿਆ ਝੁਕਿਆ ਇਸ ਕਰਕੇ ਵੀ ਕਿਤੇ ਜਾਫੀ ਲੱਤੀ ਨਾ ਲੱਗ ਜਾਵੇ ਪਰ ਫਾਊਲ ਹੋਇਆ ਪੁਆਇੰਟ ਜਿਹੜਾ ਗੋਪਾਲ ਪ੍ਰਿਆ ਨੰਨੀ ਬੜੀ ਆਸਾਨੀ ਦੇ ਨਾਲ ਸੁੱਖੇ ਘੁੱਗ ਸ਼ੋਰ ਵਾਲੇ ਦਾ ਚੰਡਿਆ ਹੋਇਆ ਆਪਣੀ ਟੀਮ ਦੇ ਲਈ ਨੌਜਵਾਨ ਗੱਭਰੂ ਜੋੜਦਾ ਹੋਇਆ ਚੱਲ ਵੀ ਨੌਜਵਾਨ ਪਾ ਵੀ ਗੱਭਰੂ ਆ ਕਬੱਡੀ ਇਸ ਵੇਲੇ ਸੋਨਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਟਰਪੱਲੇ ਪਿੰਡ ਦਾ ਮੇਰੇ ਵੀਰੋ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਟਰਪੱਲਾ ਤੇ ਦੂਸਰੇ ਪਾਸੇ ਚੌੜੇ ਮਧਰੇ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਖੇਡਿਆ ਜਾ ਰਿਹਾ ਸਾਡੇ ਕੋਚ ਸਾਹਿਬ ਦਾ ਕੀ ਫੈਸਲਾ ਵੀ ਪੁਆਇੰਟ ਜਿਹੜਾ ਚੌੜੇ ਮਧਰੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਪੁਆਇੰਟ ਇਸ ਵੇਲੇ ਸਟੋਪਰ ਦੇ ਹਿੱਸੇ ਜੁੜਦਾ ਹੋਇਆ ਬਲਜੀਤ ਸਿੰਘ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ ਬਲਜੀਤ ਅਸੀਂ ਧੰਨਵਾਦ ਹਾਂ ਮਹੰਤ ਸਾਗਰ ਜੀ ਦਾ
ਕਿ ਕਲੱਬ ਤੋਂ ਵੱਧ ਜ਼ਿੰਮੇਵਾਰੀ ਸਮਝਣ ਡਏ ਆ ਕਿ ਟਰਾਲੀਆਂ ਰੋਕਿਆ, ਹੋਰ ਕਿਸੇ ਮੁੰਡੇ ਨੇ ਨਹੀਂ ਰੋਕਿਆ। ਸੋ ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ ਕਿ ਉਹ ਜ਼ਿੰਮੇਵਾਰੀ ਸਮਝਦੇ ਆ ਕਿ ਸਾਡੇ ਪਿੰਡ ਦੇ ਦੋ ਮੁੰਡਿਆਂ ਦਾ ਕਿ ਐਕਸੀਡੈਂਟ ਹੋ ਗਿਆ, ਸੋ ਬਚਾਅ ਹੋ ਗਿਆ, ਬਈ ਨਹੀਂ ਤਾਂ ਸੱਟਾਂ ਬਹੁਤ ਲੱਗ ਜਾਣੀਆਂ ਸੀਗੀਆਂ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਰੱਖੇ, ਕਿਉਂਕਿ ਟ੍ਰੈਫਿਕ ਜਿਹੜੀ ਬਹੁਤ ਵੱਧ ਚੁੱਕੀ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਧਿਆਨ ਦੇ ਨਾਲ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਵਾਰ ਵਾਰ ਨਹੀਂ ਮਿਲਦੀ। ਆਪਾਂ ਸਾਰੇ ਮੇਰੇ ਵੀਰ ਨੇ ਸਾਰਿਆਂ ਨੂੰ ਬੇਨਤੀ ਹੈ, ਆਪਾਂ ਸਾਰੇ, ਮੈਂ ਵੀ ਆਪਣੇ 'ਤੇ ਇਹ ਗੱਲ ਲਾਗੂ ਕਰਾਂ, ਸਾਰੀ ਇਹ ਲਾਗੂ ਕਰੀਏ ਵੀ ਸਪੀਡ ਥੋੜ੍ਹੀ ਕੰਟਰੋਲ ਕਰੀਏ। ਪਰ ਜੇ ਆਪਣੀ ਸਪੀਡ ਕੰਟਰੋਲ ਹੋਵੇ, ਅਗਲਾ ਜਿਹੜਾ ਹੈ ਉਹ ਤੇਜ਼ ਆਉਂਦਾ ਵੀ ਤਾਂ ਫਿਰ ਵੀ ਨਹੀਂ ਗੱਲ ਬਣਦੀ। ਪਰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਪੀਡ 'ਤੇ ਕੰਟਰੋਲ ਰੱਖਣਾ, ਔਰ ਜ਼ਿੰਦਗੀ ਵਾਰ ਵਾਰ ਨਹੀਂ ਮਿਲਦੀ। ਪਲੀਜ਼ ਹਾਫ ਟਾਈਮ ਤੱਕ ਦੇ ਸਕੋਰ ਜਿਹੜੇ ਦੱਸ ਦਿੱਤੇ ਜਾਣ, ਕਿੰਨੇ ਸਕੋਰ ਨੇ। ਅਗਲਾ ਮੁਕਾਬਲਾ ਖੀਰਾਂ ਵਾਲੀ ਵਰਸੇ ਤਲਵੰਡੀ ਚੌਧਰੀਆਂ, ਖੀਰਾਂ ਵਾਲੀ ਅਤੇ ਤਲਵੰਡੀ ਚੌਧਰੀਆਂ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਇਸ ਤੋਂ ਬਾਅਦ ਮੈਚ ਖੇਡਿਆ ਜਾਣਾ ਹੈ। 6 ਪੁਆਇੰਟ ਨੇ ਟਰਪੱਲੇ ਦੇ, 6.5, ਚੌੜੇ ਮਦਰੇ ਦੇ ਪੁਆਇੰਟ ਨੇ 16 ਅਤੇ 6 ਦਾ ਮੁਕਾਬਲਾ ਜਿਹੜਾ ਹੈ ਇਸ ਵੇਲੇ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਮੇਰੀ ਬੇਨਤੀ ਅਗਲੇ ਮੈਚ ਦੀਆਂ ਟੀਮਾਂ ਨੂੰ, ਖੀਰਾਂ ਵਾਲੀ ਅਤੇ ਤਲਵੰਡੀ ਚੌਧਰੀਆਂ, ਉਹ ਨਾ ਲੇਟ ਹੋਣ, ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਪੁੱਜਣ, ਖੀਰਾਂ ਵਾਲੀ ਅਤੇ ਤਲਵੰਡੀ ਚੌਧਰੀਆਂ। ਲਓ ਰਾਜੂ ਇਸ ਵੇਲੇ ਕਬੱਡੀ ਪਾ ਕੇ ਪਾਉਣ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਵਾਹ ਰਾਜੂ, ਉਧਰ ਪਿੰਦਾ ਨੌਜਵਾਨ ਤੇ ਪਰਲੀ ਕੰਨੀ ਤੇ ਗੁਰਦੁਆਰਾ ਸਾਹਿਬ ਵਾਲੀ ਸਾਈਡ 'ਚ ਦੋ ਨੌਜਵਾਨ ਖੜੇ ਹੈ ਇਸ ਖੇਡ ਮੈਦਾਨ ਦੇ ਵਿੱਚ, ਦੋਨੋਂ ਸਕੇ ਵੀਰ, ਇੱਕ ਜਸ ਇੱਕ ਬੰਟੀ, ਕਹਿੰਦੇ ਖੇਡ ਕਬੱਡੀ ਦੇ ਕੇ ਦੋ ਵੀਰ ਦੇਈ ਬੇਰਬਾ, ਇੱਕ ਮੁਨਸ਼ੀ ਤੇ ਇੱਕ ਪਟਵਾਰੀ। ਪਹਿਲਾਂ ਸਾਡੀਆਂ ਭੈਣਾਂ ਬੋਲੀਆਂ ਪਾਉਂਦੀਆਂ ਸਨ ਗਿੱਧਿਆਂ ਦੇ ਵਿੱਚ, ਮੇਰੇ ਵੀਰੋ ਇਹ ਗੱਲਾਂ ਹੁੰਦੀਆਂ ਸਨ। ਪਰ ਅੱਜ ਕੀ ਬੋਲੀ ਪੈਂਦੀ ਹੈ ਵੀ ਦੋ ਵੀਰ ਦੇਈ ਮੇ ਰੱਬਾ, ਦੋਨੇ ਹੋਣ ਕਬੱਡੀ ਦੇ ਖਿਡਾਰੀ। ਲਓ ਇਸ ਵੇਲੇ ਪੁਆਇੰਟ ਜਸ ਤੋਂ ਪ੍ਰਾਪਤ ਕਰਦਾ ਹੋਇਆ ਨੌਜਵਾਨ ਗੱਭਰੂ, ਚੱਲ ਵੀ ਗੋਪਾਲ ਪ੍ਰਿਆ ਪਾ ਵੀ ਨੌਜਵਾਨਾਂ ਕਬੱਡੀ, ਥੋੜਾ ਮੁੜਕਾ ਵੀ ਆਇਆ ਹੋਇਆ ਕਿਉਂਕਿ ਗਰਮੈਸ਼ ਹੈ, ਥੋੜੀ ਗਰਮੀ ਹੈ ਮੇਰੇ ਵੀਰੋ, ਕਿ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਲਓ ਖੇਡ ਮੈਦਾਨ ਅੰਦਰ ਨੌਜਵਾਨ ਗੋਪਾਲ ਪ੍ਰਿਆ ਨੰਨੀ ਸਿੱਖੀ ਸਰੂਪ ਦੇ ਵਿੱਚ ਵਧਿਆ ਹੋਇਆ, ਜੰਟੀ ਕਰਦਾ ਹੋਇਆ ਕੋਸ਼ਿਸ਼ ਨੰਨੀ ਨੂੰ ਡੱਕਣ ਦੀ, ਪਰ ਨੰਨੀ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਵੀ ਵਧੀਆ ਖੇਡਿਆ, ਨੰਨੀ ਯੂਰਪ ਦੇ ਵਿੱਚ ਵੀ ਵਧੀਆ ਖੇਡਿਆ, ਨੰਨੀ ਇੰਗਲੈਂਡ ਦੇ ਵਿੱਚ ਵੀ ਵਧੀਆ ਖੇਡਿਆ, ਤੇ ਨੰਨੀ ਦੀ ਪਰਫਾਰਮੈਂਸ ਕਹਿੰਦੇ ਕੈਨੇਡਾ ਦੇ ਵਿੱਚ ਵੀ ਵਧੀਆ ਰਹੀ ਹੈ, ਤੇ ਬੰਬੇ ਦੇ ਵਿੱਚ ਵੀ ਕਹਿੰਦੇ ਹਰ ਸਾਲ ਨੰਨੀ ਆਪਣੀ ਖੇਡ ਦੇ ਜ਼ਰੀਏ ਮੇਰੇ ਵੀਰੇ ਉੱਥੋਂ ਦੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਆਪਣੀ ਖੇਡ ਦਾ ਮੁਰੀਦ ਕਰਦਾ ਹੈ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਸ ਵੇਲੇ ਸੇਠੀ ਕਬੱਡੀ